प्यारे दर्शकों सत श्रीकाल, मैं दिलबाग सिंह हुंदल ते मेरे नाल हैप्पी रंदेव। असीं दोनों जने एक बार फिर प्रोग्राम गल्लां बातां लैके हाज़र हाँ। अज असीं एक उस शख्स दे नाल तुहानू बुलवा रहे हाँ जिन्हां ने बहुत सारे गीत रचे, कई वड्डियां आवाज़ां ने उन्हां नू रिकॉर्ड किया, आप भी उन्होंने कुछ गीत रिकॉर्ड करवाए ते समय समय से वो चर्चा दे विच रहे। कुछ समय तो वह गुमनामी के दौर में ने, वो कारण पुछांगे क्यों पासे हो गए इस लाइन तो, इस खेत्र तो, गीतकारी गायकी के खेत्र तो। बड़ा सुहिरद भरिया लिखते हैं, सुहिरदता के नाल लिखते हैं, संजीदा लिखते हैं। किन्ना किन्ना कलाकार ने उन्होंने गाया, किन्ना किन्ना दे नाल उन्होंने प्रोग्राम किए, किन्ना किन्ना दे नाल उन्होंने राबता है, वो तुहानू सारा दसांगे। सो मेरी मुराद है जी दीपक तेजा जी तो। तेजा जी बहुत बहुत स्वागत साढ़े प्रोग्राम गल्लां बातों के, बहुत बहुत जी आया। बहुत बहुत थोड़ा भी धन्यवाद हुंदल साहब, थोड़ा हैप्पी जी का, जिन्हां ने मेरे वर्गे नमाणे नूं इस योग समझा कि उन्हां नूं असीं स्रोतियां दे रूबरू करिए, तुसीं मैनूं नामवार गीतकारां दी लाइन में शामिल समझे, बहुत मेहरबानी जी। सब तो पहलां इह दसो भी अज किवें समां चल रहा, की रजेवें जिंदगी दे? जिंदगी दे रजेवें इह है, बच्चों का जो रोटी पानी चलाउण वास्ते सरदार जगमीत सिंह बराड़ होरां दे नाल एक सहायक के तौर पर मैं ड्यूटी कर रहा हूं, ते नाल नाल अपना शौक भी पूरा करीदा है जदों कितें टाइम मिलता है। ठीक है जी। हाँ जी, असीं वेख्या अक्सर तुसीं सोशल मीडिया से बड़ा एक्टिव रहिंदे हो। हाँ जी, हाँ जी। बड़ियां संजीदा पोस्टां तुसीं पाउंदे हो, कवितावां आपदियां, गीत तुसीं दर्शकां दी स्रोतियां दी आपदे मित्रां दी नज़र करदे रहिंदे हो, तुहानूं भरपूर हंगारा मिलदा, तुहाडी कलम दा उत्थों अंदाज़ा लाया जा सकदा वी तुसीं किस तरां दा करदे हो, लिखदे हो। हाँ जी, हाँ जी। अच्छा दीपक जी, साढ़े जिहड़े प्रोग्राम नूं देख रहे ने लोग जानना चाहुणगे कि तुसीं कित्थों नूं बिलोंग करदे हो, तुहाडा जन्म कित्थे होया, उह सारी जानकारी दिओ। हैप्पी जी, मेरा जन्म पिंड बवाणिया जी, तहसील गिदड़वाहा, जिला मुक्तसर विच 1967 विच होया। 1967। हाँ जी, हाँ जी। ते फिर तुसीं अपनी एजुकेशन पढ़ाई जिहड़ी आ उह कित्थों? 10वीं तक जी, मैट्रिक पास। इत्थों गिदड़वाहे तों ही? नहीं, मैं 10वीं तक पढ़िया हुसना रहा, पर मैं 10वीं गुरू सरों पास कीती नाल लगदे पिंड जी। हाँ जी, जी। अच्छा, तो फिर दीपक जी ये दसो कि तुहानू पहला गीतकारी का शौक पिया कि पहला गायकी का? असल में जी सुरत संभाल दें बराबर ही से दोनों। अच्छा जी। हाँ, साढ़े मेरे माता जी दसते होंगे भी जो तू निका हों तो उदों भी कलाकार के गीत गाँव होंगे जो 3-4 साल का होंगे। वाह वाह, क्या बात है। हाँ जी, हाँ जी। अच्छा, शौक से फिर पहला कि शौक पूरा किया, गीतकारी का कि गायकी? पहला गीतकारी का जी। ठीक है। हाँ जी। तो ये थानू कदों लग पा, लग गया अपने आप नू भी मैं एक गीतकार बन गया, गीत जिहड़े मेरे रिकॉर्ड होने के काबिल हो गए, जां मैं विखावां किसी कलाकार नू, गायक नू, मैं रिकॉर्ड कराने की कोशिश करा? दरबाग भाई, गल है भी जो मैं 9वीं 10वीं पढ़ता तो शायद कईयों नू पता वे उहदा नाँ तो नहीं, मैनू कोई बहुता वधिया जचदा, तो मैटर भी उहदा माड़ा हुंदा सीगा, कोई बहुता मतलब कोई साहित्य नहीं सी हुंदा, कामनी रसाला हुंदा सी। अच्छा जी। भी मेरे 9वीं 10वीं पढ़ते उस रसाले दे विच गीत छपन लग पई सी। ठीक है जी। तो मेरे नाल दे जिहड़े क्लास फैलो मुंडे हुंदे सी बड़े हैरान हो, यार साढ़े नाल मुंडा पढ़ता है रसालियां च गीत छपदे, तो 17 साल की उम्र च मेरा हाकम बख्तड़ी वाले ने कल का तू आया पींदा रहा वे शराब, नहीं बोलिया चढ़ी सी तैनूं लोर, दुद्ध विच रिन्ह के खवाऊं सेवियां विच, जज दी दिहाड़ी रह जा होर, और रिकॉर्ड करवाता सी, तो स्टेजां ते दसदा हुंदा सी वी यार बहुत छोटी उम्र का मुंडा जी तां मैं गीत रिकॉर्ड करवाया। इदां दा गीत एक बाद दे विच वी आया, मिस पूजा जी दे नाल राजा सिद्धू जी ने वी गाया इदां इहो ही गीत तकरीबन। मैं तुहानूं दस्सदा जी मेरे गीत दी, मैनूं उहने एक दिन कहा वी राजे सिद्धू ने वी यार मैं तेरे गीत दी नकल कीती, दुद्ध विच रिन्ह के खवाऊं सेवियां विच, जब रहे पिछों तों सोहरे आया। एक मेरा गीत मीट बनाला साली ने अजायब राय ने गाया जी, ते सुखवंत कौर ने, उहदे नाल भी बहुत सारे लोगों ने आपदा नाँ जोड़न की कोशिश की है। अच्छा जी। पर 95% मेरे नाँ ते गाउंदे है। बठिंडे दे विच आम एक आम कहावत है भी किसी मुंडे ने नवी कुड़ी नूं गाउण लैके जाना होवे स्टेज ते, तो कह दिंदे भी यार मीट बनाला साली ने तो याद ही होगा। अच्छा जी। हाँ। ठीक ठीक है, इदां तुहाडे गीतां नाल होई है। हाँ, दुद्ध विच रिन्ह के खवाऊं सेवियां की भी नकल की गई, तुहानूं दस्सिया मीट बनाला साली दे भी नाल कई लोगों ने नाँ जोड़न की कोशिश की। पहला गीत कदों रिकॉर्ड होया किन्हां दी आवाज़ दे विच? सब तो पहला गीत मेरा रिकॉर्ड करवाए गुरपाल भिंडर ते उन्हां दे नाल वाली जिहड़ी कुड़ी, मेरा नाँ नहीं याद, दो गीत करवाए सी परमजीत पाली दी सी शायद, नहीं परमजीत पाली, कोई शशी शर्मा जां इहो जिहा कोई नाँ सीगा। अच्छा जी। उस तो बाद उहदा कोई पता नहीं लग्गिया, जिहड़ा जिहड़ा गीत मेरा हाकम बख्तड़ी वाले ने रिकॉर्ड करवाया जी, उस तो बाद उह काफ़ी चलिया उहदा पता लग्गिया, उस तो नाल लगदे फिर अजायब राय सुखवंत कौर ने कराते, उस तो बाद कुलदीप माणक जी ने भंगड़ा माणक का एक कैसट आई सी, उहदे विच उन्होंने HMV तो उहदे विच मेरा गीत रिकॉर्ड करवाया सी, घर वड़दिया राम जनानी नाल जिहड़ी पौनी हर दिहाड़ी है ये पीण वाले लोगों ने कुछ की याद माड़ी है, क्या बात है। फिर दर्शाद जी की आवाज़ में दो गीत वह कैसट सी तेरी मेरी बस सुनिया गोयल रिकॉर्डिंग कंपनी, मां नी मां मैनूं जुत्ती सवा दे हेठ लवा दे खुरियां,
आदन पहनण दे ससां नाना बुरियां ते एक गीत सी मेरा जी करदा तेरे सहुरां दा घर सुरगां वर्गी थां होवे तू परियां तो वध ऐश करें जी कोई झटकन वाला ना होवे। क्या बात है। ते करतार सिंह रमला जी ने टीवी ते रिकॉर्डिंग है करन समावां दीआं गल्लां नारियां नहीं वेख लो सियापे पाउंदियां की आ रहीआं कल दी कि पिंड विच काल उठी है नहीं कहिंदे वीरो सुच्चे ने बलाई कुट्टी है। वाह। बीबी रणजीत कौर प्रसिद्ध गायिका जिन्हां ने लंबा समा मुहम्मद सदीक जी दे नाल गाया है उन्होंने भी मेरा टीवी ते एक गीत रिकॉर्ड करवाया है हुंदी जून नहीं गरीबां दी वी काई नहीं दिलावा जार हो गया फौजी माही नूं चढ़ा के रेल आई ते गमां दा बुखार हो गया। तेजा जी पहला गीत तुहाडा जिवें तुसीं दस्सिया हाकम बख्तड़ी जी ने रिकॉर्ड कीता उसके बाद तुसीं होर वी बहुत सारे कलाकारां दा नाम लिया जिन्हां ने तुहाडे गीत रिकॉर्ड कीते। हाँ जी प्रकाश राम बलकार हाजी कई हुण याद नहीं सी आ रहे। ठीक है। हाँ बड़े कलाकारां ने जसविंदर बराड़ दी जिहड़ी कैसट आई सी उहदे नाल मुंडे नाल शेरे नाल तोता बीन वजावे उहदे च वी मेरे दो गीत सीगे। वाह हाँ फिर जिहड़ा तुहाडा गायकी वाला शौक आ हाँ जी उहदे वल नूं फिर कदों तुरे तुसीं? सी तां नाल नाल ही जी पर गाउण दा मौका थोड़ा जिहा घट मिलिया जी ते टीवी ते वी इक वारी मैं गाया उह बोलियां सीगियां पैरां थले सजण दुनिया मोह नाल हथ विछाउंदी अज दी रात रहो कोल साढ़े खाने खूब छकाउंदी महफल अपने बच्चियां वाली अरबां विच नहीं थिउंदी मन वतना नूं रहे लोचदा नक लख दुनिया भावें चाहुंदी अपने घर वर्गी नींद किते नहीं आउंदी अपने घर अपने घर वर्गी। इह तुसीं पहला गीत जिहड़ा रिकॉर्ड कीता? हाँ इह मेरी आवाज़ रिकॉर्ड है जी। इह कीहड़ी कैसट सी? नहीं इह कैसट नहीं इह टीवी ते रिकॉर्डिंग है जी। अच्छा टीवी ते तुसीं गाया? दूरदर्शन ते जी। हाँ जी। चल मेले नूं चलीए जिहड़ा प्रोग्राम निर्मल साधा वाले। अच्छा अच्छा ठीक ठीक। हाँ जी गाना रिकॉर्ड कीता। अच्छा तेजा जी जिवें सियाणे कहिंदे कि गुरु बिना गत नहीं ते गीतकारी दे खेत्र दे विच तुसीं किसे नूं गुरु बनाया? नहीं जी गीतकारी दे खेत्र विच मैं जिहड़ी अपना रसम आ उहदे मुताबक मैं कोई आपदा गुरु नहीं बनाया तुसीं समझ लो भी बाबू सिंह मान मराड़ा वाला ते दीदार संधू ही मेरी प्रेरणा स्रोत है जी। जी उहनां नूं प्रेरणा स्रोत मन के उहनां नूं उस्ताद मन के तुसीं? हाँ उहनां दे जिहड़े मैं दुगाणिआं तों ज़्यादा प्रभावित होया उहनां तों बिना जमला जट दीपक जतोई चरण सिंह सफरी ते शर्मीला सुरेश बांसल हाकम बख्तड़ी वाला सुरजीत सिंह जीत जिन्हां दे काफ़ी धार्मिक गीत रणजीत कौर ते मोहम्मद सदीक जी ने गाए है ते धीरा मान। ठीक अच्छा सारे जिन्ने भी वधिया लिखण वाले उहनां सारिआं तों तुसीं उन्होंने सुन के उन्होंने प्रभावित हो गए क्योंकि उन्होंने गीतों में माड़ी वाली भट्टी के भी चंगी जी पात्र सारी होंगी सी साडे मालवे के जोड़े पात्र बोलते हैं वो मैं बड़े वधिया लगते सी तो मेरे मन च भी आया भी इस तरह मैं भी कोई गीतों की रचना करा तो मेरे गीतों के भी ऐ पात्र बोलते हो पात्र बोलते हो। हाँ जी तेजा जी जिहड़ा गीतकारी का दायरा वह साढ़े जोड़े समाजिक परिवारक रिश्ते आ जिमें जीजा साली हो गया ज़्यादातर गीत आ दौर भरजाई जेठ भरजाई पति पत्नी हाँ जी हाँ जी ये मतलब इन्हों दुआले ही घूमना चाहिए एक कलम के ज होर भी विषय हो सकते हैं तुहाडे मुताबिक? दिलबाग जी तुसीं बहुत वधिया सवाल किया मैनू बड़ी खुशी हुई है थोड़ा सवाल सुन के जी भी एक तो ये साडा जिहड़ा सभ्याचार है दौर भरजाई दे जेठ भरजाई दे जीजे साली दे पति पत्नी दे वार्तालाप है हाँ जी इथों तक सीमित हो गया एक लोग थावां हो गई जिन्होंने सिख धर्म के बंदा सिंह बहादुर वर्गिया ने बाबा मोती मेहरा जी वर्गे जिन्होंने कुरबानियां कीतियां उन्होंने जस भी सानू गाउणा गाउणा चाहिए उस विषय से भी पकड़ मजबूत चाहिए है। तो तीजी जिहड़ा विशा मैं समझदा भी ये बहुत जरूरी है जो उस विषय से नहीं गीतकार लिखता तो बाल हुण मेरी गल शायद बुरी लगेगी अच्छा मैं गीतकार अधूरे समझदा है कि 1947 तो बाद जिन्होंने राज करिया देश से ते लोगों ने बेइंसाफियां कीतियां उन्हां बेइंसाफियां के खिलाफ जी असीं नहीं लिखते असीं गीतकार अधूरे हैं असीं शायर अधूरे हैं जिवें संत राम उदासी जां नाटककार गुरशरण सिंह जां अजमेर औलख मतलब सोच के आधार से किसी न्याय लई किसी इंसाफ लई लिखते सी उहदे ते भी सानूं लिखना चाहिए इत्थे मैं एक गीत भी थोड़े नाल साझा करना चाहूंगा जे थोड़ी इजाजत होवे मेरे वर्गा लेखक हुंदा है वह गीत लिखता रहिंदा है उन्हें गीत लिखे होंदे दौर भरजाइया के जेठ भरजाइया के जी जी जीजे सालिया की जमीर उन्हें झंझोड़ती है दौर पर जे दौर जेठ भरजाइया के तू लिख ले गीत बथेरे जीजे सालिया सोहने पात्र गीतों के तेरे वो पात्र की गल भी कर लै जिहदा नहीं कोई दर्दी कलम तोड़ के सिट दे जे इंसाफ की मंग नहीं करती हीर ते रांझा मिर्जा साहबा महीवाल ते सोहनी हीर ते रांझा मिर्जा साहबा महीवाल ते सोहनी ससी पुन्नू लेला मंजनू पूर्ण भगत की होनी दुला भट्टी कौलना लिख ली तारा की हमदर्दी कलम तोड़ के सिट दे जे इंसाफ की मंग नहीं करती पढ़ के आन स्कूलों बच्चे आके झोना लाउंदे मापिया नाल मजदूरी करदे कम विच हथ वटाउंदे फुल्लां वर्गे बच्चों की जिंद लोहां दे विच सड़दी
कलम तोड़ के सिट दे जे इंसाफ की मंग नहीं करदी। ठीक है जी। महंगीआं फीसां महंगे कोर्स चिंता वड़ वड़ खांदी आम बंदे दे घर विच विद्या आउणों रुकदी जांदी। ए स्पीड की मारी बेटी किसी गरीब की मरदी कलम तोड़ के सिट दे जे इंसाफ की मंग नहीं करदी। एक राजविंदर कौर हाकी की राजपद्धर की खिडार ने इस करके आत्महत्या कर गई सी। सुनाम की भी पढ़ाई के अगले खर्चे का प्रबंध नहीं सी घरों निकलता जी का। अगले दिन पंजाबी ट्रिब्यून वर्गे संजीदा अखबार ने यह संपादकी लेख लिखा सी सुपनिया की मौत। ठीक है। एक कुड़ी ने बडराडे कोल दी ने आपदी मां कोलों 10 रुपये किराया मंगया ते मां कहिंदी बेटे नूं वी जिहड़ी घरे कणक पई उहदे च वेच के 10 किलो उहनूं पैसे लिया दे ते उह कुड़ी आत्महत्या कर गई। वी मैं तां मातकां दे मन ते बोझ ही आं। इस तरहां दीआं मैं होर वी बहुत सारीआं बच्चीआं दीआं कहाणीआं पढ़ीआं। महंगीआं फीसां महंगे कोर्स चिंता वड़ वड़ खांदी आम बंदे दे घर विच विद्या आउणों रुकदी जांदी। ए स्पीड दी मारी बेटी किसे गरीब दी मरदी कलम तोड़ के सिट दे जे इंसाफ दी मंग नहीं करदी। इस देश विच हर बंदे नूं मुफ्त इलाज थावे सब दी पहुंच च होवे विद्या हर कोई खुशी मनावे। इत्थे तेजिया बेरोजगारी नित खुशियां नूं चढ़दी कलम तोड़ के सिट दे जे इंसाफ दी मंग नहीं करदी। क्या बात है भी असीं कल्ले द्योर भरजाइयां दे जेठ भरजाइयां दे गीत सुणा के आपदा शौक पूरा करन वाले ना होईए। ਜਿਹੜੇ ਲੋਕ ਬੇਇਨਸਾਫੀਆਂ ਦੇ ਸ਼ਿਕਾਰ ਆ ਦੱਬੇ ਕੁਚਲੇ ਉਹਨਾਂ ਦੀ ਗੱਲ ਕਰਨ ਵਾਲੇ ਵੀ ਉਹਨਾਂ ਦੀ ਗੱਲ ਵੀ ਕਰੀ। ਬਿਲਕੁਲ ਤੇਜਾ ਜੀ ਬਿਲਕੁਲ ਤੁਸੀਂ ਇਹ ਬੜਾ ਇੱਕ ਸੰਜੀਦਾ ਵਿਸ਼ਾ ਜਿਹੜਾ ਉਹ ਦਰਸ਼ਕਾਂ ਦੇ ਸਾਹਮਣੇ ਰੱਖਿਆ ਇਹਦੇ ਤੇ ਵੀ ਕੰਮ ਹੋਣਾ ਚਾਹੀਦਾ। ਅੱਛਾ ਤੇਜਾ ਜੀ ਹੁਣ ਤੱਕ ਤੁਹਾਡੇ ਕਿੰਨੇ ਕੁ ਗੀਤ ਜਿਹੜੇ ਰਿਕਾਰਡ ਮੇਰੇ ਸਾਰੇ ਅੱਜ ਤੱਕ 30 ਦੇ ਨੇੜੇ ਤੇੜ ਗੀਤ ਆ ਜਿਹੜੇ ਰਿਕਾਰਡ ਹੋਏ ਜੀ। 30 ਹੋ ਗਏ। ਹਾਂਜੀ ਤੇ ਗੀਤਕਾਰੀ ਦੇ ਵਿੱਚ ਤੁਸੀਂ ਕਿੰਨਾ ਦਾ ਸਹਿਯੋਗ ਮੰਨਦੇ ਹੋ? ਵੇਖੋ ਜੀ ਜਿਹੜਾ ਗੀਤਕਾਰੀ ਦਾ ਖੇਤਰ ਆ ਉਹਦੇ ਵਿੱਚ ਜੇ ਮੈਂ ਸਾਰਾ ਉਹਦਾ ਕੁੱਲ ਲਘੋਤਮ ਨਿਚੋੜ ਕੱਢੀਏ ਤਾਂ ਇਕੱਲੇ ਹਾਕਮ ਬਖਤੜੀ ਵਾਲੇ ਦਾ ਜਿੰਨਾ ਕੁ ਤੁਸੀਂ ਮੈਨੂੰ ਸਮਝਦੇ ਹੋ ਜਿੰਨਾ ਕੁ ਮੈਂ ਹੈ ਇਸ ਖੇਤਰ ਦੇ ਵਿੱਚ ਅੱਗੇ ਉਹਦੇ ਵਿੱਚ 90% ਇਕੱਲੇ ਹਾਕਮ ਬਖਤੜੀ ਵਾਲੇ ਦਾ ਹੱਥ ਹੈ। ਵਾਹ ਜੀ ਵਾਹ। ਉਹਨਾਂ ਨੇ ਕਿੰਨੇ ਗੀਤ ਗਾਏ ਤੁਹਾਡੇ? ਹਾਕਮ ਬਖਤੜੀ ਵਾਲਾ ਜੀ ਨੇ 4 ਗਾਏ ਜੀ। 4 ਗਾਏ? ਹਾਂਜੀ ਹਾਂਜੀ। ਤੇ ਬਾਕੀ ਇਹ ਗੱਲ ਆ ਵੀ ਉਹਨਾਂ ਦਾ ਮੈਨੂੰ ਕੁਲਦੀਪ ਮਾਨਕ ਜੀ ਕੋਲ ਲੈ ਕੇ ਜਾਣਾ ਆਪਦੇ ਸਕੂਟਰ ਤੇ ਉਹਨਾਂ ਨੂੰ ਕਹਿਣਾ ਵੀ ਇਹ ਗੱਲ ਮੈਂ ਇੱਕ ਥਾਪੜ ਕੇ ਕਹਿੰਦਾ ਜੀ ਇਸ ਮੁੰਡੇ ਨੂੰ ਗੀਤ ਲਿਖਣੇ ਆਉਂਦੇ ਆ ਤੇ ਇਹਦੇ ਗੀਤਾਂ ਨੂੰ ਥੋੜੇ ਦੁਸ਼ਮਣ ਜਾਂ ਦੁਸ਼ਮਣ ਵੀ ਨਹੀਂ ਨੰਦ ਸਕਦੇ ਮੈਂ ਸਾਰੀ ਉਮਰ ਵਾਸਤੇ ਉਸ ਬੰਦੇ ਦਾ ਜਿਹੜਾ ਹਾਕਮ ਜੀ ਨੇ ਮਾਨਕ ਸਾਹਿਬ ਨੂੰ ਕਿਹਾ ਮਾਨਕ ਸਾਹਿਬ ਨੂੰ ਕਿਹਾ ਜੀ ਮੈਨੂੰ ਨਾਲ ਹਾਲਾਂਕਿ ਉਹਦੀ ਮੇਰੀ ਉਮਰ ਬਹੁਤ ਛੋਟੀ ਹੁੰਦੀ ਸੀ। ਸਦੀਕ ਸਾਹਿਬ ਨੂੰ ਕਿਹਾ ਜੀ ਤੁਸੀਂ ਇਹਦੇ ਗੀਤ ਗਾਓ ਤੇ ਕੋਈ ਵੀ ਬੰਦਾ ਇਹਦੇ ਗੀਤਾਂ ਨੂੰ ਕੋਈ ਨਿੰਦ ਨਹੀਂ ਸਕੂਗਾ ਮੈਂ ਗਰੰਟੀ ਦਿੰਦਾ। ਸਦੀਕ ਸਾਹਿਬ ਨੇ ਫਿਰ ਕਿੰਨੇ ਗੀਤ ਗਾਏ? ਸਦੀਕ ਸਾਹਿਬ ਨੇ ਮੇਰਾ ਗੀਤ ਗਾਇਆ ਜੀ ਬੀਬੀ ਰਣਜੀਤ ਕੌਰ ਰਣਜੀਤ ਕੌਰ ਜੀ ਨੇ ਗਾਇਆ। ਪ੍ਰੀਤਮ ਬਰਾੜ ਕਰਕੇ ਵੀ ਪ੍ਰੀਤਮ ਬਰਾੜ ਮੇਰੇ ਪਿੰਡ ਦਾ ਗਵਾਂਢੀ ਸੀ ਮੈਨੂੰ ਆਪਦੇ ਛੋਟੇ ਭਰਾਵਾਂ ਵਾਂਗੂ ਸਮਝਦਾ ਸੀ। ਇੱਕ ਤੁਹਾਨੂੰ ਦੱਸ ਦਈਏ ਪ੍ਰੀਤਮ ਬਰਾੜ ਤੇ ਅਵਤਾਰ ਵੱਲ ਨੇ ਵੀ ਇੱਕ ਗੀਤ ਮੇਰਾ ਰਿਕਾਰਡ ਕਰਵਾਇਆ। ਅੱਛਾ ਅੱਛਾ ਜੀ। ਹਾਂਜੀ ਹਾਂਜੀ ਤੇ ਮਤਲਬ ਫਿਰ ਉਹ ਮਾਨਕ ਸਾਹਿਬ ਦੀ ਆਵਾਜ਼ ਦੇ ਵਿੱਚ ਇੱਕ ਹੀ ਗੀਤ ਰਿਕਾਰਡ ਹੋਇਆ। ਹਾਂਜੀ ਹਾਂਜੀ ਤੇ ਰਮਲਾ ਸਾਹਿਬ ਨਾਲ ਫਿਰ ਉੱਥੇ ਹੀ ਮਿਲੇ ਲੁਧਿਆਣੇ ਕਿਵੇਂ ਰਾਤ? ਹਾਂਜੀ ਹਾਂਜੀ ਲੁਧਿਆਣੇ ਜੀ। ਅੱਛਾ ਅੱਛਾ। ਹਾਂਜੀ ਹਾਂਜੀ ਇਹਨਾਂ ਸਾਰਿਆਂ ਨੇ ਤੁਹਾਡੇ ਗੀਤ ਜਿਹੜੇ ਹਾਂ ਬਾਕੀ ਜਿੱਥੋਂ ਤੱਕ ਤੁਸੀਂ ਪੁੱਛਿਆ ਵੀ ਕਿਹਦਾ ਕਿਹਦਾ ਯੋਗਦਾਨ ਰਿਹਾ ਗੀਤਕਾਰੀ ਦੇ ਖੇਤਰ ਵਿੱਚ 90% ਹਾਕਮ ਜੀ ਦਾ। ਹਾਂਜੀ 90 ਉਸ ਤੋਂ ਇਲਾਵਾ ਪ੍ਰੀਤਮ ਬਰਾੜ ਕੁਲਦੀਪ ਮਾਨਕ ਦਾ ਭਤੀਜਾ ਰਮੇਸ਼ ਹਮੇਸ਼ੀ। ਹਾਂਜੀ ਅੱਛਾ ਠੀਕ ਹੈ। ਤੇ ਆਪਣਾ ਦੋ ਗੀਤਕਾਰ ਹਾਕਮ ਜੀ ਤੋਂ ਬਿਨਾਂ ਹਾਕਮ ਜੀ ਦਾ ਨਾਂ ਤਾਂ ਮੈਂ ਲੈ ਤਾ ਬਿਲਕੁਲ ਸੇਵਾ ਸਿੰਘ ਨੌਰਥ ਤੇ ਭਿੰਦਰ ਡੱਬ ਵਾਲੀ ਨੇ ਵੀ ਬਹੁਤ ਜਿਹੜਾ ਮੇਰੇ ਸਿਰ ਤੇ ਹੱਥ ਰੱਖਿਆ ਮੈਨੂੰ ਅੱਗੇ ਲਿਆਉਣ ਦੀ। ਅੱਛਾ ਤੁਸੀਂ ਗੀਤਕਾਰ ਤੌਰ 'ਤੇ ਤਾਂ ਲੋਕਾਂ ਦੇ ਵਿੱਚ ਵਿਚਰੇ ਵੱਡੀਆਂ ਆਵਾਜ਼ਾਂ ਨੇ ਤੁਹਾਡੇ ਗੀਤ ਰਿਕਾਰਡ ਕਰਾ ਲਏ ਕਰਾ ਦਿੱਤੇ ਔਰ ਥੋੜ੍ਹਾ ਗਾਇਕੀ ਪੱਖੋਂ ਪਿੱਛੇ ਰਹਿਣ ਦਾ ਕਾਰਨ ਦੱਸੋ। ਬਸ ਐਸੀ ਰਜੇਵੇਂ ਸੀਗੇ ਜੀ ਕਈ ਵਾਰੀ ਇੱਕ ਤਾਂ ਜਦੋਂ ਸਾਡੇ ਵਰਗਿਆਂ ਦਾ ਸਮਾਂ ਆਇਆ ਉਦੋਂ ਪੰਜਾਬ ਦੇ ਉੱਤੇ ਤੁਹਾਨੂੰ ਪਤਾ ਵੀ ਜਿਹੜਾ ਕਾਲਾ ਦੌਰ ਲੰਘਿਆ ਉਹਦੇ ਦੌਰਾਨ ਵੀ ਜਿਹੜੇ ਸਾਡੇ ਵਰਗੀ ਉਮਰ ਦੇ ਬੰਦੇ ਉਸ ਵੇਲੇ ਜਿਨ੍ਹਾਂ ਦੀ 18-19 ਸਾਲ 20 ਸਾਲ ਉਮਰ ਸੀ ਉਹ ਪਛੜ ਗਏ। ਬਿਲਕੁਲ ਹਾਂ ਠੀਕ ਆ। 10 ਸਾਲ ਵੱਡੇ ਵੱਡੇ ਖੂੰਜੇ ਲੱਗੇ ਰਹੇ ਆ ਜੀ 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 ਤੇ ਉਹਦੇ ਉਹ ਕਾਰਨ ਬਣੇ ਤੁਹਾਡੇ ਕੋਲ। ਹਾਂਜੀ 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 ਠੀਕ ਠੀਕ ਆ। ਤੇ ਇਹ ਫਿਰ ਇੱਧਰ ਸਰਦਾਰ ਜਗਮੀਤ ਸਿੰਘ ਬਰਾੜ ਹੋਣਾ ਦੇ ਸੰਪਰਕ 'ਚ ਕਿਵੇਂ ਆਏ ਤੁਸੀਂ? ਮੇਰੇ ਪਿਤਾ ਜੀ ਕਾਂਗਰਸ ਦੇ ਵਰਕਰ ਸੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਰਹੇ ਆ। ਅੱਛਾ ਜੀ। ਅਤੇ ਮੈਂ ਕਿਸੇ ਕੰਮ ਧੰਦੇ ਸਰਦਾਰ ਜਗਮੀਤ ਸਿੰਘ ਬਰਾੜ ਕੋਲ ਆਇਆ ਸੀ ਕਿਸੇ ਬੰਦਿਆਂ ਦੇ ਨਾਲ ਮੇਰੇ ਪਿਤਾ ਜੀ ਕਹਿੰਦੇ ਵੀ ਤੂੰ ਨਾਲ ਜਾ ਕੇ ਆ। ਠੀਕ ਹੈ। ਤਾਂ ਮੈਨੂੰ ਬਰਾੜ ਸਾਹਿਬ ਕਹਿੰਦੇ ਵੀ ਯਾਰ ਤੂੰ ਕੀ ਕਰਦਾ ਹੁੰਦਾ ਹੁਣ? ਹਾਂਜੀ। ਮੈਂ ਕਿਹਾ ਜੀ ਗਾਉਣ ਵਾਲਿਆਂ ਦੇ ਨਾਲ ਤੁਰੇ ਫਿਰਦੇ ਆ। ਅੱਛਾ ਜੀ। ਅਤੇ ਮੈਨੂੰ ਕਹਿੰਦੇ ਵੀ ਯਾਰ ਤੂੰ ਇੱਕ ਵਾਰੀ ਆਪਾਂ ਇਲੈਕਸ਼ਨ ਲੜਨਾ ਤਾਂ ਤੂੰ ਮੇਰੇ ਕੋਲ ਆ 6 ਮਹੀਨੇ। ਠੀਕ ਆ। ਜਾਣ ਪਛਾਣ ਮੇਰੀ ਸੀਗੀ ਉਹਨਾਂ ਨਾਲ ਪੁਰਾਣੀ। ਅੱਛਾ। ਮੈਂ ਉਹਨਾਂ ਕੋਲ ਆ ਗਿਆ। ਹਾਂਜੀ। ਅਤੇ ਇਹ ਗੱਲ ਹੈਗੀ 9 ਮਈ 1999 ਦੀ। ਠੀਕ ਹੈ ਜੀ। ਪਹਿਲਾਂ 8 ਮਈ 1999 ਨੂੰ ਮਿਲਿਆ 9 ਮਹੀਨੇ ਕਹਿੰਦੇ ਤੂੰ ਕੱਲ੍ਹ ਤੋਂ ਮੇਰੇ ਕੋਲ ਆ ਜਾ ਇੱਕ ਵਾਰੀ। ਅੱਛਾ। 6 ਮਹੀਨੇ ਤਾਂ ਮੈਨੂੰ ਸਮਰਪਿਤ ਕਰ ਦੇ। ਠੀਕ ਆ। ਉਹ ਇਲੈਕਸ਼ਨ ਲੜਿਆ ਅਤੇ ਇਲੈਕਸ਼ਨ ਜਿੱਤ ਗਏ ਬਰਾੜ ਸਾਹਿਬ। ਵਾਹ। ਅਤੇ ਉਹ ਕਹਿੰਦੇ ਯਾਰ ਹੁਣ ਜਾਣਾ ਨਹੀਂ ਕਿਤੇ ਮੈਂ ਤੈਨੂੰ ਦੱਸੂਗਾ ਜਦੋਂ ਜਾਣਾ ਉਦੋਂ ਕਰਦਿਆਂ ਕਰਾਉਂਦੇ ਜੀ ਅੱਜ 20 ਸਾਲ ਤੇ 10 ਮਹੀਨੇ ਹੋ ਗਏ ਮੈਨੂੰ। ਲੰਮਾ ਸਮਾਂ ਜ਼ਿੰਦਗੀ ਦਾ ਤੁਸੀਂ ਉਹਨਾਂ ਨੇ ਬਿਤਾਇਆ ਜੀ ਅੱਜ ਵੀ ਉਹਨਾਂ ਦੇ ਨਾਲ ਵਿਚਰ ਰਹੇ ਹੋ। ਹਾਂਜੀ ਹਾਂਜੀ। ਸੋ ਤੁਹਾਡਾ ਪਿਆਰ ਇਸੇ ਤਾਂ ਇਸੇ ਤਰ੍ਹਾਂ ਬਰਕਰਾਰ ਰਹੇ ਸਾਡੀਆਂ ਸ਼ੁਭਕਾਮਨਾਵਾਂ। ਅਤੇ ਤੇਜਾ ਜੀ ਤੁਸੀਂ
बाबू सिंह मान होर नाम लिया, दीदार संधु साहब का जिक्र किया, वैसे होर भी गीतकार का जिक्र किया, दसिया भी उन्होंने प्रभावित मैं दो ना तुम पहले नंबर से लाए। हाँ, ढिलों महाराज महाराज वाली आ गया, जब्बू माजरे वाला भी सोहना लिखते सी। मैं यही पूछने लगा भी होर भी गीतकार, वैसे तुम जिक्र कर दिता सारे का, वो गल चली सी उदों। हाँ जी हाँ जी। अच्छा, ढिलों महाराज वाला ਗਿੱਲ ਜੱਬੋ ਮਾਈ ਰਿਹਾ। ਹਾਂਜੀ ਹਾਂਜੀ, ਠੀਕ ਹੈ ਜੀ। ਇਹਨਾਂ ਤੋਂ ਵੀ ਪ੍ਰਭਾਵਿਤ ਹੋ ਤੁਸੀਂ? ਚੰਗਾ ਗੀਤਕਾਰ, ਬਹੁਤ ਵਧੀਆ ਲਿਖਣ ਵਾਲਾ, ਮੈਥੋਂ ਨਾਂ ਲੈਣ ਕਨੀ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਠੀਕ ਠੀਕ ਠੀਕ। ਮੈਨੂੰ ਵੈਸੇ ਜਿਹੜੇ ਮੇਰੇ ਮਨ ਭਾਉਂਦੇ ਸੀ ਮੈਂ ਤਕਰੀਬਨ ਸਾਰਿਆਂ ਦੇ ਨਾਂ ਲੈਤੇ ਹੈ। ਤੇ ਅੱਜ ਲਿਖਦੇ ਰਹਿੰਦੇ ਹੋ ਕੁਝ ਨਾ ਕੁਝ? ਹਾਂ, ਲਿਖਦੇ ਰਹੀਦਾ ਜੀ। ਠੀਕ ਹੈ। ਹਾਂਜੀ ਹਾਂਜੀ। ਕੋਈ ਰਿਕਾਰਡ ਕਰਾਉਣ ਦੀ ਇੱਛਾ ਹੁਣ ਵੀ, ਗੀਤ ਰਿਕਾਰਡ ਹੋਣ ਜਾਂ ਮੈਂ ਕਰਾਉਣੇ ਚਾਹੁੰਦਾ ਕਿ ਤੁਹਾਡੇ? ਹਾਂ, ਰਿਕਾਰਡ ਕਰਾਉਣ ਦੀ ਇੱਛਾ ਦਿਲਬਾਗ ਜੀ ਵੀ, ਜਿਹੜੀਆਂ ਪੁਰਾਣੀਆਂ ਸੀ ਨਾ ਪੱਕੀਆਂ ਆਵਾਜ਼ਾਂ ਜਿਹਨਾਂ ਦੀਆਂ ਤਵਿਆਂ ਵਾਲੇ ਯੁੱਗ 'ਚ ਗਾਇਕਾਂ ਰਿਕਾਰਡ ਹੁੰਦੇ ਸੀ, ਮੈਂ ਕਹਿੰਦਾ ਉਹ ਕੁਝ ਕੋਈ ਗਾਇਕਾਂ ਦੀ ਆਵਾਜ਼ ਮਿਲ ਜਾਵੇ। ਸੁਖਵੰਤ ਕੌਰ ਜੀ ਹੋਰਾਂ ਨਾਲ ਗੱਲ ਹੋਈ ਹੈ, ਉਹਨਾਂ ਨਾਲ ਆਪਣੇ ਪਰਿਵਾਰਕ ਰਿਲੇਸ਼ਨ ਹੀ ਹੈ ਜੀ, ਤੇ ਬਹੁਤ ਮੈਨੂੰ ਆਪਦੇ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੇ ਆ, ਤੇ ਉਹ ਜਦੋਂ ਆ ਗਏ ਉਹ ਕਹਿੰਦੇ ਸੀ ਵੀ ਉਦੋਂ ਆਪਾਂ ਜ਼ਰੂਰ ਰਿਕਾਰਡਿੰਗ ਕਰਵਾਵਾਂਗੇ। ਤੁਸੀਂ ਆਪਣੇ ਆਵਾਜ਼ ਦੇ ਵਿੱਚ ਆਪਣੀ ਆਵਾਜ਼ ਦੇ ਵਿੱਚ ਸੁਖਵੰਤ ਕੌਰ ਜੀ ਨਾਲ ਕਰਾ ਰਹੇ ਹੋ? ਹਾਂਜੀ। ਚਲੋ ਜੀ, ਇਹ ਵੀ ਵਧੀਆ ਗੱਲ ਆ ਜੀ, ਤੁਸੀਂ ਗੀਤ ਆਪਣੇ ਰਿਕਾਰਡ ਕਰਾਓ, ਤੁਸੀਂ ਵਧੀਆ ਗਾਇਕ ਹੋ, ਇੱਕ ਵਧੀਆ ਗੀਤਕਾਰ ਹੋ। ਗਾਇਕੀ ਦੇ ਵਿੱਚ ਵੀ ਉਸਤਾਦ ਬਣਾਇਆ ਕਿਸੇ ਨੂੰ? ਹਾਂਜੀ, ਗਾਇਕੀ ਦੇ ਵਿੱਚ ਮੇਰੇ ਉਸਤਾਦ ਰਵਿੰਦਰ ਦਵਾਨਾ ਜੀ ਹੈ। ਵਾਹ, ਤੁਸੀਂ ਸ਼ਾਇਦ ਕਿਤੇ ਤਵਿਆਂ ਵਾਲੇ ਯੁੱਗ 'ਚ ਉਹਨਾਂ ਦੇ ਗੀਤ ਸੁਣੇ ਹੋਣਗੇ। ਬਿਲਕੁਲ ਜੀ, ਹਾਂ। ਸੂਟ ਤੋਂ ਸਵਾਦ ਸਿਉਂਦੇ ਮੇਰੀ, ਬਿਲਕੁਲ ਬਿਲਕੁਲ। ਹਾਂ, ਇੱਕ ਮਿਣ ਕੇ ਵੀ ਨਾਲੇ ਮਿਣ ਲਾ ਜੱਟੀ ਦਾ ਲੱਕ ਵੇ, ਵੀ ਮੈਂ ਪਟਨੇ ਦਰਜੀ ਗਿਆ ਪਿੰਡ ਵਿੱਚ ਜੱਟ ਦੇ, ਮਾਸਟਰ ਖਾਨ ਦੇ ਪਿਤਾ ਜੀ। ਮਾਸਟਰ ਖਾਨ ਦੇ ਪਿਤਾ ਜੀ? ਹਾਂ, ਠੀਕ ਹੈ ਜੀ। ਅੱਛਾ, ਉਹ ਤੁਹਾਡੇ ਉਸਤਾਦ ਜੀ ਨੇ? ਹਾਂਜੀ ਹਾਂਜੀ, ਠੀਕ ਹੈ ਜੀ। ਕਿਉਂਕਿ ਉਹਨਾਂ ਦੇ ਪਰਿਵਾਰ 'ਚ ਜਾਣੇ ਕਰਕੇ ਕੁਲਦੀਪ ਮਾਣਕ ਦੇ ਪਰਿਵਾਰ ਨਾਲ ਨੇੜਤਾ ਵਧੀ, ਮਾਣਕ ਜੀ ਦੇ ਬਹੁਤ ਉਹ ਨੇੜਲੇ ਰਿਸ਼ਤੇਦਾਰ। ਹਾਂਜੀ ਹਾਂਜੀ। ਅੱਛਾ ਤੇਜਾ ਜੀ, ਆਪਣੀ ਕੋਈ ਰਚਨਾ ਸੁਣਾਓ ਜਿਹੜੀ ਤੁਹਾਨੂੰ ਬੜੀ ਪਸੰਦ ਆ ਆਪਣੀ ਤੁਹਾਡੀ। ਅੱਛਾ ਜੀ। ਹਾਂ, ਉਦੋਂ ਮੇਰਾ ਚਿੱਤ ਬੜਾ ਹੁੰਦਾ ਏ ਉਦਾਸ, ਮਾਂਜਦੇ ਆ ਜੂਠੀਆਂ ਪਲੇਟਾਂ ਤੇ ਗਲਾਸ, ਨੱਚ ਨੱਚ ਕੇ ਤੇ ਸ਼ੁਗਲ ਮਨਾਉਂਦੀਆਂ, ਵੇਖ ਲੈਣਾ ਹੋਟਲਾਂ ਤੇ ਭਾਂਡੇ ਧੋਂਦੀਆਂ ਮੈਂ ਜਦੋਂ ਉਮਰਾਂ ਪਤੰਗਾਂ ਨੂੰ ਉਡਾਉਣ ਦੀਆਂ, ਉਦੋਂ ਮੇਰਾ ਚਿੱਤ ਬੜਾ ਹੁੰਦਾ ਏ ਉਦਾਸ, ਉਹ ਜਮਾਂ ਸ਼ਰਮਾ ਦੀ ਸੇਰੀ ਉੱਤੋਂ ਲਾਈ ਹੁੰਦੀ ਪੰਡ, ਜਦੋਂ ਕਹਿੰਦੇ ਆ ਆਜ਼ਾਦੀ ਦੀ ਮਨਾਈਏ ਵਾਰੇ ਗੰਢ, ਮਾਰਦੀਆਂ ਰੋਜ਼ ਇੱਥੇ 18 ਸਰਕਾਰਾਂ, ਮਾਰਦੀਆਂ ਰੋਜ਼ ਇੱਥੇ 18 ਸਰਕਾਰਾਂ, ਮੇਰੇ ਦੇਸ਼ 'ਚੋਂ ਗਰੀਬੀ ਨੂੰ ਹਟਾਉਣ ਦੀਆਂ, ਵੇਖ ਲੈਣਾ ਹੋਟਲਾਂ ਤੇ ਭਾਂਡੇ ਧੋਂਦੀਆਂ ਮੈਂ ਜਦੋਂ ਉਮਰਾਂ ਪਤੰਗਾਂ ਨੂੰ ਉਡਾਉਣ ਦੀਆਂ, ਉਦੋਂ ਮੇਰਾ ਚਿੱਤ ਬੜਾ ਹੁੰਦਾ ਏ ਉਦਾਸ। ਵਾਹ ਜੀ, ਇਹ ਗਾਣਾ ਮੈਂ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ, ਇੱਕ ਮੁੰਡਾ ਭੱਠੇ ਦੇ ਬੈਠਾ ਸ਼ਾਇਦ ਗਾ ਰਿਹਾ ਸੀਗਾ। ਨਹੀਂ, ਉਹ ਗੀਤ ਮੇਰਾ ਹੀ ਲਿਖਿਆ ਜੀ, ਤੁਹਾਡਾ ਲਿਖਿਆ, ਉਹ ਮੁੰਡਾ ਗਾ ਰਿਹਾ ਸੀਗਾ, ਮੈਂ 5-6 ਸਾਲ ਪਹਿਲਾਂ ਸ਼ਾਇਦ ਇਹ ਗਾਣਾ ਸੁਣਿਆ ਸੀ। ਹਾਂਜੀ, ਬਹੁਤ ਹੀ ਬਾਕਮਾਲ ਰਚਨਾ ਤੁਸੀਂ ਲਿਖਿਆ, ਵੇਖ ਲਵਾਂ ਹੋਟਲਾਂ ਦੇ ਭਾਂਡੇ ਧੋਂਦੀਆਂ ਮੈਂ ਜਦੋਂ। ਨਹੀਂ, ਕੋਸ਼ਿਸ਼ ਇਹ ਹੁੰਦੀ ਜੀ, ਹਰ ਗੱਲ 'ਚ ਲੋਕਾਂ ਦੀ ਪੀੜ ਪਰੋਈ ਪਈ ਹੋਵੇ, ਜਮਾਂ ਮਹਿੰਗੇ ਭਾਅ ਦਾ ਨਹੀਂ, ਗਰੀਬਾਂ ਤੋਂ ਕਰਾਈ ਦਾ ਇਲਾਜ ਕਿਹੜਾ ਇਹਨਾਂ ਦੀ ਉਠਾਉਂਦਾ ਲੋਕ ਸਭਾ 'ਚ ਆਵਾਜ਼, ਪੈਸਿਆਂ ਤੋਂ ਬਿਨਾਂ ਇੱਥੇ ਮਰਦੇ ਲੋਕ, ਰੀਝਾਂ ਕਿਹਨੂੰ ਨਹੀਂ ਜ਼ਿੰਦਗੀ ਹਣਾਉਣ ਦੀਆਂ, ਵੇਖ ਲੈ ਇਹਨਾਂ ਹੋਟਲਾਂ ਦੇ ਭਾਂਡੇ ਧੋਂਦੀਆਂ ਮੈਂ ਜਦੋਂ ਉਹਨਾਂ ਪਤੰਗਾਂ ਨੂੰ ਉਡਾਉਣ ਦੀਆਂ, ਉਦੋਂ ਮੇਰਾ ਚਿੱਤ ਬੜਾ ਹੁੰਦਾ ਇਹ ਦਾਸ, ਜਿਹੜੇ ਕਰਦੇ ਆ ਮੰਤਰੀ ਕਰੋੜਾਂ ਦੇ ਘਟਾਰੇ, ਇੱਥੇ ਹੈ ਨਹੀਂ ਕਿ ਕੋਈ ਇਹਨਾਂ ਨੂੰ ਸਜਾਵਾਂ ਦੇਣ ਵਾਲੇ, ਭਾਰਤ ਦੇ ਲੋਕਾਂ ਨੇ ਵੀ ਆਦਤਾਂ ਪਗਾਈਆਂ ਮੁੜ ਮੁੜ ਕੇ ਹੀ ਇਹਨਾਂ ਨੂੰ ਜਿਤਾਉਣ ਦੀਆਂ। ਤੇਜਾ ਜੀ, ਤੁਸੀਂ ਸਰਦਾਰ ਜਗਮੀਤ ਸਿੰਘ ਬਰਾੜ ਹੋਣਾ ਰਹਿ ਰਹੇ 21 ਸਾਲ ਤੋਂ, ਪਿਛਲੇ ਤਕਰੀਬਨ 21 ਸਾਲ ਤੋਂ ਉਹ MP ਵੀ ਰਹੇ ਨੇ, ਹੋਰ ਸਮੇਂ ਸਮੇਂ ਦੀਆਂ ਸਰਕਾਰਾਂ ਦੇ ਮੰਤਰੀ ਕਈ ਅਹੁਦੇ ਉਹਨਾਂ ਨੇ ਹੁਣ ਤੱਕ ਜਿਹੜੇ ਉਹਨਾਂ ਦੇ ਕੰਮ ਕਰ ਚੁੱਕੇ ਨੇ, ਉਹ ਸਰਕਾਰਾਂ ਦੇ ਵਿੱਚ ਵੀ ਰਹੇ ਨੇ, ਜਦੋਂ ਤੁਸੀਂ ਇੱਦਾਂ ਦੇ ਗੀਤ ਲਿਖਦੇ ਕਦੀ ਉਹਨਾਂ ਦਾ ਉਹ ਨਹੀਂ ਆਇਆ ਵੀ ਤੇਜੇ ਕੀ ਕਰਦਾ ਯਾਰ? ਉਹ ਆਪ ਵੈਸੇ ਇਨਕਲਾਬੀ ਵਿਚਾਰਾਂ ਦੇ, ਉਹ ਬਹੁਤ ਵਿਚਾਰਧਾਰਾ ਦੇ ਮਾਲਕ, ਉਹ ਸਮਝ ਉਹ ਇਹ ਗੱਲ ਨੂੰ ਵੀ ਸਮਝਦੇ ਆ ਵੀ ਬੇਸ਼ੱਕ ਮੈਂ ਕਾਂਗਰਸ ਪਾਰਟੀ ਦਾ ਲੋਕ ਸਭਾ ਦਾ ਮੈਂਬਰ ਰਿਹਾ, ਅੱਜ ਅਕਾਲੀ ਦਲ ਜੁਆਇਨ ਕਰ ਲਿਆ, ਉਹ ਐਡੇ ਮਤਲਬ ਸੁਚੇਤ ਵਿਅਕਤੀ ਹੈ, ਉਹ ਇਹ ਗੱਲ ਨੂੰ ਸਮਝਦੇ ਆ ਵੀ ਜਿਹੜੇ ਰਾਜਨੀਤਿਕ ਬੰਦੇ ਆ ਇਹਨਾਂ ਨੇ ਲੋਕਾਂ ਨਾਲ ਇਨਸਾਫ ਨਹੀਂ ਕੀਤਾ, ਆਵਾਜ਼ ਪੰਜਾਬ ਤਾਂ ਹੀ ਕਹਿੰਦੇ ਲੋਕਾਂ। ਹਾਂ, ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਆ ਵੀ ਯਾਰ ਲੋਕਾਂ ਨਾਲ ਇਹਨਾਂ ਤੋਂ ਬੇਇਨਸਾਫੀ ਇਹਨਾਂ ਨੇ ਕੀਤੀ ਹੈ। ਠੀਕ ਠੀਕ ਠੀਕ। ਕਿਉਂਕਿ ਆਪਾਂ ਨੂੰ ਰਾਜ ਕਰੇ, ਕੋਈ ਅਕਾਲੀ ਕਰੇ, ਕਾਂਗਰਸੀ ਕਰੇ, ਆਮ ਆਦਮੀ ਪਾਰਟੀ ਕਰੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਆਪਾਂ ਤਾਂ ਕੋਈ ਚੀਜ਼ ਚਾਹੁੰਦੇ ਵੀ ਲੋਕਾਂ ਨੂੰ ਜਿਹੜਾ ਜੇ ਕੈਨੇਡਾ ਫ੍ਰੀ ਇਲਾਜ ਦੇ ਰਿਹਾ ਜਾਂ ਲੀਡਰਾਂ ਦੇ ਫ੍ਰੀ ਇਲਾਜ ਹੁੰਦੇ, ਇਹਨਾਂ ਦਾ ਲੋਕ ਆਮ ਬੰਦੇ ਦਾ ਫ੍ਰੀ ਇਲਾਜ ਹੋਵੇ ਸਾਡੇ ਵਰਗੇ ਦਾ? ਕੋਈ ਮੁੰਡੇ ਕੁੜੀਆਂ ਆਪਾਂ ਅੱਗੇ ਲਈ ਮੇਰੇ ਗੀਤ 'ਚ ਗੱਲ ਕਰਕੇ ਖੱਟੇ ਆ ਵੀ ਕਿਸੇ ਬੱਚਿਆਂ ਨੂੰ ਮਹਿੰਗੀਆਂ ਫੀਸਾਂ ਦਾ, ਕੋਰਸ ਫੀਸਾਂ ਦਾ ਜਾਂ ਦਾਖਲਾ ਫੀਸਾਂ ਦਾ ਫਿਕਰ ਨਾ ਹੋਵੇ। ਬਿਲਕੁਲ, ਮੈਂ ਇੱਕ ਸ਼ੇਅਰ ਲਿਖਿਆ ਜੀ, ਕਾਂਗਰਸ ਜਾਂ ਭਾਜਪਾ ਆਪ ਹੋਵੇ ਭਾਵੇਂ ਕਿਸੇ ਦਾ ਦੇਸ਼ ਤੇ ਰਾਜ ਹੋਵੇ, ਅਸੀਂ ਚਾਹੁੰਦੇ ਹਾਂ ਵਿਦਿਆ ਮਿਲੇ ਮੁਫਤੀ ਤੇ ਹਰ ਬੰਦੇ ਦਾ ਮੁਫਤ ਇਲਾਜ ਹੋਵੇ। ਕੀ ਬਾਤ ਆ, ਇੱਕ ਵੱਧਦੀ ਆਬਾਦੀ ਨੂੰ ਠੱਲ ਪੈ ਜੇ, ਕੋਈ ਸੋਹਣਾ ਕਾਨੂੰਨ ਦਾ ਕਾਜ ਹੋਵੇ, ਥਿਉਂਦਾ ਕੱਖ ਨਹੀਂ ਫੂਕਿਆਂ ਭਾਸ਼ਣਾਂ 'ਚੋਂ, ਕੰਮ ਕਰੋ ਜੋ ਸੁਖੀ ਸਮਾਜ ਹੋਵੇ। ਵਾਹ ਵਾਹ, ਤੇ ਜੀ ਕਮਾਲ ਦੀਆਂ ਰਚਨਾਵਾਂ ਤੁਹਾਡੀਆਂ ਸਾਰੀਆਂ, ਬਹੁਤ ਖੂਬਸੂਰਤ। ਦੇਖੋ ਜੀ, ਮੈਂ ਆਪਣੇ ਆਪ ਨੂੰ ਊਣਾ ਸਮਝਦਾ ਹਾਂ,
ਵੀ ਜੇ ਸੱਭਿਆਚਾਰ ਦੇ ਨਾਲ ਅਤੇ ਆਪਣਾ ਧਾਰਮਿਕ ਦੇ ਨਾਲ ਜੇ ਇਨਕਲਾਬੀ ਨਹੀਂ ਲਿਖਦੇ ਤਾਂ ਠੀਕ ਹੈ। ਮਿਹਨਤ ਨਹੀਂ ਆਪਣੇ ਆਪ ਨੂੰ ਸੰਪੂਰਨ ਗੀਤ ਕਰ ਸਕਦਾ। ਬਹੁਤ ਉੱਤਮ ਵਿਚਾਰ ਹੈ ਜੀ ਤੁਹਾਡੇ। ਅੱਜ ਦੇ ਜ਼ਮਾਨੇ ਦੀ ਜਿਹੜੀ ਗਾਇਕੀ ਆ, ਹਾਂਜੀ, ਜਿਵੇਂ ਚੱਲ ਰਹੀ ਆ, ਹਾਂਜੀ ਹਾਂਜੀ, ਗੀਤਕਾਰੀ ਚੱਲ ਰਹੀ ਆ, ਹਾਂਜੀ ਹਾਂਜੀ, ਪਸਤੌਲਾਂ ਬੰਦੂਕਾਂ ਹਥਿਆਰਾਂ ਮਾਰ ਧਾੜ ਦੀ ਗੱਲ ਚੱਲਦੀ ਆ, ਹਾਂਜੀ ਹਾਂਜੀ ਹਾਂਜੀ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਨਹੀਂ ਮੈਂ ਇਹਦੇ ਬਾਰੇ ਇਸ ਤਰ੍ਹਾਂ ਦੀ ਗਾਇਕੀ ਨੂੰ ਪਸੰਦ ਨਹੀਂ ਕਰਦਾ ਦਿਲਬਾਗ ਬਾਈ। ਸਾਡਾ ਸੱਭਿਆਚਾਰ ਇੰਨਾ ਵਿਸ਼ਾਲ ਹੈ ਜੀ, ਸਾਡੇ ਕੋਲ ਬਹੁਤ ਕੁਝ ਹੈ ਕਹਿਣ ਨੂੰ। ਠੀਕ ਹੈ, ਥੋੜ੍ਹਾ ਜਿਹਾ ਫਰਕ ਤਾਂ ਪਿਆ ਵੀ ਕਿਸੇ ਵੇਲੇ ਮੁਟਿਆਰ ਕਹਿੰਦੀ ਹੈ ਜਗਮੋਹਨ ਕੌਰ ਦੀ ਆਵਾਜ਼ ਦੇ ਵਿੱਚ, ਇੱਕ ਗਾਂ ਲੈ ਦੇ ਇੱਕ ਮਹਿ ਲੈ ਦੇ, ਤੂੰ ਬਲਦ ਟੱਲੀਆਂ ਵਾਲੇ ਤੂੰ ਬੋਤੀ ਲੈ ਦੇ ਝਾਂਜਰਾਂ ਵਾਲੀ ਦੇ। ਹਾਂਜੀ ਬਿਲਕੁਲ, ਅੱਜ ਬੋਤੀਆਂ ਵਾਲੀਆਂ ਝਾਂਜਰਾਂ ਵਾਲੀਆਂ ਬੋਤੀਆਂ ਦਾ ਤੇ ਟੱਲੀਆਂ ਵਾਲੇ ਬਲਦਾਂ ਦਾ ਯੁੱਗ ਅਲੋਪ ਹੈ। ਅੱਜ ਦੀ ਮੁਟਿਆਰ ਕੋਈ ਟਰੈਕਟਰ ਦੀ ਗੱਲ ਕਰ ਸਕਦੀ ਹੈ, ਇਹਨਾਂ ਦਾ ਸੱਭਿਆਚਾਰ ਗੱਡੀ ਦੀ ਗੱਲ ਕਰਦੀ ਆ, ਹਾਂ ਗੱਡੀ ਦੀ ਗੱਲ ਕਰ ਸਕਦੀ ਹੈ, ਪਰ ਇਹ ਨਹੀਂ ਵੀ ਆ ਜਿਹੜੀਆਂ ਆਪਾਂ ਬਹੁਤ ਕੁਝ ਹੈ। ਜਿਸ ਤਰ੍ਹਾਂ ਹੁਣ ਬਾਬੂ ਸਿੰਘ ਮਾਨ ਦੇ ਗੀਤ ਹੁੰਦੇ ਸੀਗੇ, ਰਾਤੀ ਤੂੰ ਲੜਦਾ ਰਹਿੰਦਾ ਮੇਰੇ ਵਿਹਾਣੀਆਂ ਦੇ ਨੇ ਲੜੇ ਵੀ ਤੇਰੀ ਮਾਂ ਖੇਤ ਗਈ ਸੱਸ ਮੁੜੀ ਨਾ ਮੇਰੀ ਦਰਾਣੀ ਕੋਲੇ ਮੁੰਡਾ ਨਹੀਂ ਜਠਾਣੀ ਕੋਲੇ ਮੁੰਡਾ। ਹਾਂ ਬਿਲਕੁਲ, ਦਦਾਰ ਸੰਧੂ ਦਾ ਗੀਤ ਬੀਬਾ ਜੀ ਦੀ ਆਵਾਜ਼ 'ਚ, ਨਹਿਰ ਕਿਨਾਰੇ ਮੈਂ ਤਾਂ ਸੜਕ ਤੇ ਪੱਕਾ ਚਬਾਰਾ ਪਾਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ ਪੇਕੀ ਜਾ ਕੇ ਮੜਕਰ ਲਾਉਣਾ। ਹਾਂ ਐਸੇ ਵਾਰਤਾਲਾਪ ਹੁੰਦੇ ਸੀ ਭਾਵੇਂ ਬੁੜੀਆਂ ਦੇ ਵਿੱਚ ਬਹਿ ਕੇ। ਠੀਕ ਆ, ਅਤੇ ਅੱਜ ਦੇ ਜਿਹੜੇ ਗੀਤ ਆ, ਕੁਝ ਕੁ ਗੀਤ ਮੈਂ ਸਾਰੇ ਨਹੀਂ ਕਹਿੰਦਾ, ਉਹ ਮਤਲਬ ਤੁਸੀਂ ਸਮਝਦੇ ਵੀ ਉਹ ਪਰਿਵਾਰ ਦੇ ਵਿੱਚ ਨਹੀਂ ਸੁਣੇ ਜਾਣ ਵਾਲੇ, ਹੈ ਨਾ? ਹਾਂਜੀ ਹਾਂਜੀ, ਕਿਉਂਕਿ ਫਿਲਮਾਂਕਣ ਹੋ ਗਿਆ, ਵੀਡੀਓ ਦਾ ਯੁੱਗ ਆ ਗਿਆ, ਉਹ ਥੋੜ੍ਹਾ ਜਿਹਾ ਫਿਲਮਾਏ, ਕਈ ਵਾਰੀ ਗੀਤ ਵਧੀਆ ਹੁੰਦਾ ਫਿਲਮਾਉਣ ਦੇ ਵਿੱਚ ਉਹ ਹੋਰ ਤਰ੍ਹਾਂ ਦਾ ਬਣ ਜਾਂਦਾ। ਨਹੀਂ ਜੀ, ਜਿਹੜੇ ਮੈਂ ਇੱਕ ਇਸ ਗੱਲ ਨੂੰ ਮੈਂ ਰੱਦ ਕਰਦਾ, ਜਿਹੜੇ ਅੱਜ ਕੱਲ੍ਹ ਦੇ ਗਾਇਕ ਕਹਿ ਦਿੰਦੇ ਜੀ ਲੋਕ ਸੁਣਦੇ ਹੀ ਉਹ ਜੇ ਹੈ, ਗਿੱਲ ਹਰਦੀਪ ਨੇ ਗਾ ਤਾਂ ਗਿਲੀ ਮਿਲੀ ਕਿਤੇ ਰੱਬਾ ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਕੀ ਉਹਨੂੰ ਰੱਦ ਕਰਤਾ ਲੋਕਾਂ ਨੇ ਵੀ ਅਸੀਂ ਨਹੀਂ ਸੁਣਦੇ? ਪਤਾ ਨਹੀਂ ਕਿੰਨਾ ਕੁ ਸਲਾਹਿਆ ਲੋਕਾਂ ਨੇ ਉਹਨੂੰ। ਅੱਛਾ, ਜਸਵਿੰਦਰ ਬਰਾੜ ਨੇ ਗਾ ਤਾਂ ਸ਼ਮਲੇ ਵਾਲੀ ਪੱਗ ਵੇ ਰੁਲਜੂ ਬਾਬਲੇ ਮੇਰੇ, ਹਾਂਜੀ, ਕੀ ਉਹਨੂੰ ਰੱਦ ਕਰਤਾ ਲੋਕਾਂ ਨੇ ਵੀ ਅਸੀਂ ਨਹੀਂ ਸੁਣਦੇ? ਕਈ ਗੀਤ ਇਦਾਂ ਦੇ ਬਾਬੂ ਸਿੰਘ ਮਾਨ ਜੀ ਵੀ ਰੱਖਦੇ ਰਹਿੰਦੇ, ਭਜਨ ਮਾਨ ਨੂੰ ਰਾਂਗ ਤਾਂ ਨੇ ਪੁਆ ਤੇ ਬੰਗਲੇ, ਸਰਤਾਜ ਹੋਰੀ ਵੀ ਗਾ ਰਹੇ, ਹਾਂ ਸਰਤਾਜ ਹੋਰੀ ਵੀ ਗਾ ਰਹੇ, ਹਰ ਭਜਨ ਮਾਨ ਦਾ ਕਿੱਥੇ ਗਈਆਂ ਮਾਨ ਨੇ ਸਾਡੇ ਹਿੱਸੇ ਦੀਆਂ ਲੋਰੀਆਂ, ਬਿਲਕੁਲ ਰੱਦ ਕਰਤਾ। ਹਾਂ ਬਹੁਤ ਸਾਰੇ ਬਾਬੂ ਮੇਰੇ ਭਜਨ ਮਾਨ ਨੇ ਕਈ ਗੀਤ ਸੁਣੇ ਗਾਏ, ਬਹੁਤ ਜ਼ਿਆਦਾਤਰ ਵਧੀਆ ਨੇ, ਕਿ ਉਹਨੂੰ ਲੋਕਾਂ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਤੈਨੂੰ ਸੁਣਦੇ? ਨਾ ਨਾ, ਇਹਨਾਂ ਨੂੰ ਤੁਸੀਂ ਮਤਲਬ ਇਸ ਗੱਲ ਨੂੰ ਤੁਸੀਂ ਨਕਾਰਦੇ ਹੋ ਵੀ ਉਹ ਕਹਿ ਦਿੰਦੇ ਆ ਜਿਹੜੇ ਅੱਲੜ ਮਾਨ ਹੈ। ਹਾਂਜੀ, 18-19-20 ਸਾਲ ਦੇ ਹੈ, ਉਹਨਾਂ ਨੂੰ ਇੰਨੇ ਵਿਚਾਰਿਆਂ ਨੂੰ ਨਹੀਂ ਪਤਾ, ਬੱਚਿਆਂ ਨੂੰ ਅਸੀਂ ਉਹਨਾਂ ਨੂੰ ਜਦੋਂ ਚੰਗੀ ਤਰਜ਼ ਦੇ ਵਿੱਚ ਕੋਈ ਚੀਜ਼ ਪਰੋ ਕੇ ਦੇ ਦਿੰਦੇ ਨਾ, ਤਾਂ ਉਹਨਾਂ ਦੇ ਮਨਾਂ 'ਤੇ ਉਹ ਰਾਜ ਕਰਦੀ ਹੈ, ਚਾਹੇ ਵਧੀਆ ਸ਼ਬਦਾਵਲੀ ਵਾਲੀ ਹੈ ਚਾਹੇ ਮਾੜੀ ਵਾਲੀ ਹੈ। ਇਹ ਤਾਂ ਸਾਡੇ ਸਾਰੇ ਹੈ ਵੀ ਅਸੀਂ ਵਧੀਆ ਸੰਗੀਤ ਜਿਹੜਾ ਸੰਗੀਤ ਦੇ ਵਿੱਚ ਅਤੇ ਵਧੀਆ ਤਰਜ਼ ਦੇ ਵਿੱਚ ਮਾੜੀ ਸ਼ਬਦਾਵਲੀ ਵੀ ਪਰੋ ਸਕਦੇ ਹਾਂ ਅਤੇ ਚੰਗੀ ਵੀ ਪਰੋ ਸਕਦੇ ਜੀ। ਠੀਕ ਹੈ, ਕੋਈ ਇੰਨਾ ਤੁਹਾਡਾ ਰਾਬਤਾ ਰਿਹਾ? ਹਾਂਜੀ, ਸਦੀਕ ਸਾਹਿਬ ਨਾਲ ਵੀ ਰਿਹਾ ਤੁਹਾਡਾ ਰਾਬਤਾ, ਰਮਲਾ ਸਾਹਿਬ ਨਾਲ, ਹਾਕਮ ਸਾਹਿਬ ਨਾਲ, ਮਾਨਕ ਸਾਹਿਬ ਨਾਲ, ਕੋਈ ਹੋਰ ਯਾਦਾਂ ਇੱਕ ਦੋ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰ ਦਿਓ, ਕਦੀ ਕੋਈ ਗੱਲਾਂ ਇੱਦਾਂ ਦੀਆਂ ਬੈਠੀਆਂ ਉੱਠੀਆਂ ਹੋਈਆਂ ਹੁਣ ਜਿਹੜੀਆਂ ਨਾ ਭੁੱਲਣ ਯੋਗ? ਇੱਕ ਵਾਰੀ ਜਿੱਥੇ ਮਾਨਕ ਸਾਹਿਬ ਦਾ ਦਫ਼ਤਰ ਸੀ ਜੀ, ਉਹਨਾਂ ਦੇ ਦਫ਼ਤਰ ਦੇ ਬਰਾਬਰ ਹੀ ਵਿੱਚ ਬਿਲਡਿੰਗ ਦੇ ਜਿਹੜੇ 5-6 ਚਬਾਰੇ ਸੀਗੇ, ਕੋਈ ਦੋ ਮੁੰਡਿਆਂ ਨੇ ਚਬਾਰਾ ਲੈ ਲਿਆ ਕਿਰਾਏ 'ਤੇ, ਆਪਣਾ ਦਫ਼ਤਰ ਬਣਾ ਲਿਆ। ਅੱਛਾ ਜੀ, ਮਾਨਕ ਸਾਹਿਬ ਕੋਲ ਬੈਠੇ, ਮਾਨਕ ਸਾਹਿਬ ਕਹਿੰਦਾ ਗੱਲ ਇਹ ਆ ਮਿੱਤਰੋ, ਤਾਂ ਤੁਸੀਂ ਲੈ ਲਿਆ। ਅੱਛਾ, ਤੁਸੀਂ ਉਨਾ ਚਿਰ ਕਲਾਕਾਰ ਨਹੀਂ ਬਣਦੇ ਜਿੰਨਾ ਚਿਰ ਕਿਸੇ ਦੇ ਭਾਂਡੇ ਨਹੀਂ ਮਾਂਜਦੇ। ਅੱਛਾ, ਅਸੀਂ ਕਹਿੰਦਾ ਲੋਕਾਂ ਦੇ ਭਾਂਡੇ ਮਾਂਜੇ ਆ ਤਾਂ ਕਲਾਕਾਰ ਬਣੇ ਆ, ਬਣੇ ਆ। ਇੱਥੋਂ ਪਤਾ ਲੱਗਦਾ ਵੀ ਉਹ ਬੰਦੇ ਤਪੱਸਿਆ ਵਿੱਚ ਦੀ ਨਿਕਲੇ ਸੀ। ਇੱਕ ਵਾਰੀ ਸਦੀਕ ਸਾਹਿਬ ਤੇ ਦਦਾਰ ਸੰਧੂ ਜੀ ਬੈਠੇ ਸੀਗੇ, ਤੇ ਉਹਨਾਂ ਦੇ ਕੋਲੇ ਮੈਂ ਤੇ ਮੰਗਲ ਮਦਾਨ, ਉਹ ਸੁਰਗਵਾਸ ਹੋ ਗਏ ਮਲੋੜ ਤੋਂ ਗੀਤਕਾਰ, ਗੀਤਕਾਰ, ਮੈਂ ਤੇ ਮੰਗਲ ਮਦਾਨ ਤੇ ਉਹਨਾਂ ਦਾ ਰਿਸ਼ਤੇਦਾਰ ਮੰਗਲ ਮਦਾਨ ਦਾ ਜੈਤੋ ਤੋਂ ਅਸੀਂ ਬੈਠੇ ਸੀਗੇ ਤੇ ਸਦੀਕ ਸਾਹਿਬ ਨੇ ਇੱਕ ਗੱਲ ਸੁਣਾਈ ਵੀ, ਕਹਿੰਦੇ ਯਾਰ ਅੱਜ ਕੱਲ੍ਹ ਦੇ ਜਿਹੜੇ ਗਾਇਕ ਆ ਇਹ ਮਿਹਨਤ ਬੜੀ ਘੱਟ ਕਰਦੇ ਆ, ਕਹਿੰਦੇ ਮੈਂ ਤੇ ਦਿਦਾਰ ਇੱਕ ਵਾਰੀ ਸਾਡੇ ਯਾਰ ਮਿੱਤਰ ਮੁੰਡੇ ਸੀ ਤੇ ਉਹ ਸਾਨੂੰ ਕਹਿੰਦੇ ਵੀ ਯਾਰ ਤੁਸੀਂ ਸਾਡੇ ਨਾ ਇਸ ਤਰ੍ਹਾਂ ਕਰਕੇ ਮੁੰਡੇ ਦੀ ਰੋਪ ਨਾ ਪੈਣੀ, ਉਦੋਂ ਰੋਪ ਨਾ ਪੈਂਦੀ ਹੁੰਦੀ ਸੀ। ਉਹ ਕੀ ਕਿਵੇਂ? ਵੀ ਵਿਆਹ ਤੋਂ ਪਹਿਲਾਂ ਨਾ ਕੋਈ ਸਮਾਂ ਜਿਹੜੀ ਮੁੰਡੇ ਨੂੰ ਰੋਕਿਆ ਜਾਂਦਾ ਸੀ, ਰੋਕਣਾ ਤੋਂ ਸ਼ਬਦ ਰੋਕਣਾ ਬਣ ਗਿਆ, ਰੋਕਾ ਸਾਡੇ ਰੋਕਾ ਤੁਹਾਡੇ ਮਾਝੇ 'ਚ ਰੋਕਾ ਕਹਿੰਦੇ ਆ, ਸਾਡੇ ਨੂੰ ਰੋਕਾ ਸ਼ਬਦ ਤੋਂ ਰੋਕਣਾ ਤੋਂ ਰੋਪਣਾ ਬਣ ਗਿਆ। ਅੱਛਾ ਜੀ, ਵੀ ਉਹ ਰੋਕਣਾ ਪੈਣੀ ਸੀ ਤੇ ਉਦੋਂ ਕਹਿੰਦੇ ਵੀ ਸਾਨੂੰ ਕਹਿੰਦੇ ਵੀ ਯਾਰ ਤੁਸੀਂ ਆਓ ਜੇ ਦੋਵੇਂ ਤੇ ਆਪਾਂ ਰਾਤ ਨੂੰ ਸ਼ੁਗਲ ਮੇਲਾ ਕਰਾਂਗੇ, ਗਾਵਾਂਗੇ। ਕਹਿੰਦੇ ਇੱਕ ਸਾਡੇ ਕੋਲ ਢੋਲਕ ਮੇਰੇ ਤੇ ਦਦਾਰ ਕੋਲੇ, ਅੱਛਾ, ਤੇ ਇੱਕ ਸਾਡੇ ਕੋਲੇ ਸਾਈਕਲ ਆ। ਅੱਛਾ, ਅਸੀਂ ਗਏ ਮੈਂ ਤੇ ਦਦਾਰ ਤੇ ਸਾਈਕਲ ਦੀ ਚੈਨ ਵੀ ਬੜੀ ਕਹਿੰਦੇ ਖੜ ਖੜ ਕਰਿਆ ਲੱਗੇ ਵੀ ਹੁਣ ਵੀ ਲੱਥੀ ਹੁਣ ਵੀ ਲੱਥੀ, ਮਸਾਂ ਅਸੀਂ ਪਹੁੰਚੇ ਤੇ ਇੱਕ ਬੜੇ ਡਰਾਉਣੇ ਜਾਨਵਰ ਦੀ ਆਵਾਜ਼ ਆਵੇ, ਤੇ ਰਾਤ ਨੂੰ ਅਸੀਂ ਪ੍ਰੋਗਰਾਮ ਕੀਤਾ, ਇੱਕ ਇੱਕ ਰੁਪਈਆ ਦਿੰਦੇ ਹੁੰਦੇ ਸੀ, ਤੇ ਕਹਿੰਦੇ ਮੈਂ ਜੇ ਮੈਂ ਗਾਵਾਂ ਤਾਂ ਦਦਾਰ ਸੰਧੂ ਮੇਰੇ ਨਾਲ ਢੋਲਕ ਵਜਾਉਂਦਾ ਸੀ, ਜੇ ਇਹ ਗਾਉਂਦਾ ਸੀ ਤਾਂ ਮੈਂ ਇਹਦੇ ਨਾਲ ਵਜਾਉਂਦਾ। ਇਹੋ ਜਿਹੇ ਪ੍ਰੋਗਰਾਮ ਵੀ ਕੀਤੇ ਮੈਂ ਸਦੀਕ ਸਾਹਿਬ ਦੇ ਮੂੰਹ ਸੁਣੀ ਗੱਲ ਕਹਿ ਰਿਹਾ, ਤੇ ਕਹਿੰਦੇ ਯਾਰ ਅਸੀਂ ਮੈਂ ਉਹ ਸਾਨੂੰ ਬੜਾ ਜ਼ੋਰ ਲਾਇਆ ਵੀ ਸਰ ਰਹੋ ਰਾਤ, ਤੇ ਸਾਡਾ ਜੀ ਵੀ
पर कहिंदे असीं पहुंचे फिर ते मैं ददार संधु नूं वेख्या जरा अपने घर दे मुंडे घर दे ते कहिंदे होणगे वी साडे मुंडे गाउंदे आ ते कमाई करनी वेख ला किड्डी औखी आ वाह जी वाह बड़ा मेहनत दी खूबसूरत रोचक गल्लां दसियां तेजा जी तुसीं हां जी अपना नाम बनाउण लई बड़ी मेहनत कीती सारे बिल्कुल जी बिल्कुल तेजा जी तुसीं अपने बहुत ही रिझेवियां भरी जिंदगी दे विच्चों टाइम कढ के साडे दर्शकां वास्ते गल्लां बातां प्रोग्राम दे विच आए ते मेरे वल्लों ते दिलबाग हुंदल जी वल्लों तुहाडा बहुत बहुत धन्नवाद मेरे वालों भी हैप्पी जी थोड़ा भी दिलबाग जी का बहुत बहुत धन्यवाद जिन्ह ने अज देश विदेश बैठे पंजाबियों के मैनू रूबरू किया तो जिहड़ियां मेरे मन दियां भावनावां अज पंजाबियों तक पहुँचाईया तुहाडा भी बहुत बहुत धन्यवाद सत श्री अकाल सत श्री अकाल।